ਪਰਮੀਸ਼ ਵਰਮਾ ਦੀ ਆਉਣ ਵਾਲੀ ਨਵੀਂ ਪੰਜਾਬੀ ਮੂਵੀ ਤਬਾਹ, ਇਸ ਮੂਵੀ ਦਾ ਟ੍ਰੇਲਰ ਰਿਲੀਜ਼ ਹੋ ਗਿਆ ਹੈ। ਕਿੱਦਾਂ ਦਾ ਟ੍ਰੇਲਰ ਹੈ, ਪੂਰੀ ਗੱਲਬਾਤ ਕਰਾਂਗੇ, ਵੀਡੀਓ ਨੂੰ ਪੂਰਾ ਵੇਖਿਓ। ਗੱਲ ਕਰੀਏ ਪਰਮੀਸ਼ ਵਰਮਾ ਦੀ, ਇਹ ਕਾਫੀ ਸਮੇਂ ਬਾਅਦ ਪੰਜਾਬੀ ਸਿਨੇਮਾ ਵਿੱਚ ਆਪਣਾ ਕਮਬੈਕ ਕਰਨ ਜਾ ਰਹੇ ਨੇ। ਉਹਨਾਂ ਦੀ ਪਹਿਲਾਂ ਮੂਵੀ ਆਈ ਸੀ ਜਿੰਦੇ ਮੇਰੀਏ, ਉਸ ਦੇ ਕਾਫੀ ਸਮੇਂ ਬਾਅਦ ਇਹ ਮੂਵੀ ਹੁਣ ਆ ਰਹੀ ਹੈ। ਗੱਲ ਕਰੀਏ ਟ੍ਰੇਲਰ ਦੀ, ਤਾਂ ਟ੍ਰੇਲਰ ਦਿਖਾਇਆ ਗਿਆ ਹੈ ਕਿ ਇੱਕ ਦੋਸਤ ਆਪਣੇ ਦੂਜੇ ਦੋਸਤ ਲਈ ਉਹਦੀ ਮਨਪਸੰਦ ਦਾਲ ਬਣਾਉਂਦਾ ਹੈ, ਇਸ ਕਰਕੇ ਕਿ ਉਹਦੇ ਵਾਸਤੇ ਉਹਦੀ ਦਾਰੂ ਲੈ ਕੇ ਆਇਆ ਹੋਊਗਾ। ਪਰ ਉਹ ਜਦੋਂ ਕਹਿੰਦਾ ਹੈ ਨਹੀਂ ਲਿਆਂਦੀ, ਤਾਂ ਉਸਦੇ ਅੱਗੋਂ ਦਾਲ ਖੋ ਕੇ ਉਹ ਡਸਟਬੀਨ 'ਚ ਸੁੱਟ ਦਿੰਦਾ ਹੈ। ਪਰ ਜਦੋਂ ਉਹ ਕਹਿੰਦਾ ਹੈ ਮੈਂ ਲੈ ਕੇ ਆਇਆ ਪਰ ਗੱਡੀ 'ਚ ਵਾ, ਉਹ ਫਿਰ ਡਸਟਬੀਨ 'ਚੋਂ ਬਾਹਰ ਕੱਢਦਾ ਹੈ। ਪਰ ਉੱਥੇ ਧੀਰਜ ਕੁਮਾਰ ਆਉਂਦਾ ਹੈ ਕਿ ਇਹ ਦਾਲ ਤਾਂ ਖਰਾਬ ਹੋ ਗਈ ਹੈ, ਪਰ ਉਹ ਕਹਿੰਦਾ ਮੈਂ ਡਸਟਬੀਨ ਅੱਜ ਹੀ ਸਾਫ਼ ਕੀਤੀ ਹੈ। ਉਸ ਤੋਂ ਬਾਅਦ ਪਰਮੀਸ਼ ਵਰਮਾ ਦਿਖਾਇਆ ਜਾਂਦਾ ਹੈ ਦਾਰੂ ਪੀਂਦਾ, ਡਿੱਗਦਾ ਹੋਇਆ, ਸਿਗਟਾਂ ਪੀਂਦਾ ਹੋਇਆ। ਇੱਕ ਥਾਂ 'ਤੇ ਉਹ ਦੱਸਦੇ ਨੇ ਕਮਲਜੀਤ ਸਿੰਘ ਕਿ ਅੱਜ ਉਹ ਇੰਨਾ ਆਦੀ ਹੋ ਗਿਆ ਹੈ, ਯਾਰਾਂ ਦੇ ਉਹਨੂੰ ਵਾਅਦੇ ਵੀ ਯਾਦ ਨਹੀਂ ਹੈ। ਇੱਕ ਥਾਂ 'ਤੇ ਦਿਖਾਉਂਦੇ ਨੇ ਉਹ ਮੋਟਰਸਾਈਕਲ 'ਤੇ ਜਾ ਰਿਹਾ ਹੈ, ਇੱਕ ਪੈਰ ਦੇ ਵਿੱਚ ਜੁਰਾਬ ਪਾਈ ਹੈ, ਦੂਜਾ ਨੰਗਾ ਹੈ, ਅਤੇ ਸਿਗਟ ਪੀਂਦਾ ਜਾ ਰਿਹਾ ਹੈ ਦਿਖਾਇਆ ਗਿਆ ਹੈ। ਉਹ ਕਹਿੰਦੇ ਆ ਕਿ ਤੂੰ ਇੰਨੀ ਦਾਰੂ ਕਿਉਂ ਪੀਂਦਾ ਹੈ, ਉਹ ਆਉਂਦਾ ਮੈਂ ਜਾਗਣ ਵਾਸਤੇ, ਕਿਉਂਕਿ ਜਦੋਂ ਵੀ ਅੱਖ ਬੰਦ ਕਰਦਾ ਹਾਂ ਮੈਨੂੰ ਉਹਦੇ ਖਿਆਲ, ਉਹਦੀਆਂ ਅੱਖਾਂ ਸੌਣ ਨਹੀਂ ਦਿੰਦੀਆਂ। ਵੀ ਇੱਦਾਂ ਹੋਇਆ, ਇੱਕ ਆਸ਼ਕ ਦੀ ਗੱਲ ਹੈ। ਜੇ ਗੱਲ ਕਰੀਏ ਉਹਦੇ ਪਿਛਲੇ ਕਾਲਜ ਟਾਈਮ ਦਿਖਾਇਆ ਜਾਂਦਾ, ਜਿੱਥੇ ਉਹ ਬਹੁਤ ਹੈਂਡਸਮ ਹੈ, ਯਾਰਾਂ ਦੋਸਤਾਂ ਨਾਲ ਰਹਿੰਦਾ ਹੈ, ਬਹੁਤ ਹੀ ਯੰਗ ਹੈ, ਦੌੜ ਲਾਉਂਦਾ ਹੈ, ਬਹੁਤ ਵਧੀਆ ਹੈ, ਪੁਲਿਸ ਦੀ ਟ੍ਰੇਨਿੰਗ ਕਰ ਰਿਹਾ ਹੈ। ਪਰ ਉੱਥੇ ਉਹਨੂੰ ਵਾਮਕਾ ਗੱਬੀ ਦੇਖਦੀ ਹੈ, ਜੋ ਬਹੁਤ ਹੀ ਇਹਦੇ ਵਿੱਚ ਇਨੋਸੈਂਟ ਦਿਖਾਈ ਗਈ ਹੈ। ਪਰ ਕੁਛ ਕਾਰਨਾਂ ਕਰਕੇ ਇਹਨਾਂ ਦੋਵਾਂ ਦੇ ਪਿਆਰ ਹੁੰਦਾ ਹੈ, ਪਰ ਨਹੀਂ ਸਿਰੇ ਚੜ੍ਹਦਾ। ਉਸ ਤੋਂ ਬਾਅਦ ਪਰਮੀਸ਼ ਵਰਮਾ ਦਾਰੂ ਦਾ ਆਦੀ ਹੁੰਦਾ ਹੈ, ਸਿਗਟਾਂ ਦਾ ਆਦੀ ਹੁੰਦਾ ਹੈ, ਆਪਣੇ ਸਰੀਰ ਨੂੰ ਖਰਾਬ ਕਰਦਾ ਹੈ, ਜੋ ਪਿਆਰ ਨਹੀਂ ਮਿਲਦਾ। ਇਹ ਮੂਵੀ ਸਾਨੂੰ ਕਬੀਰ ਸਿੰਘ ਵਾਲੀ ਫੀਲਿੰਗ ਲੈ ਦਿਵਾਉਂਦੀ ਆ, ਕਬੀਰ ਸਿੰਘ ਵਾਂਗੂ ਉੱਦਾਂ ਹੀ ਦਿਖਾਇਆ ਗਿਆ ਹੈ, ਪਰ ਉਸਦੇ ਵਾਂਗੂ ਇਹਨਾਂ ਨੂੰ ਭਿਆਨਕ ਨਹੀਂ ਦਿਖਾਇਆ ਗਿਆ। ਗੱਲ ਕਰੀਏ ਸਟਾਰਕਾਸਟ ਦੀ, ਇਸ ਮੂਵੀ ਦੇ ਵਿੱਚ ਪਰਮੀਸ਼ ਵਰਮਾ, ਵਾਮਕਾ ਗੱਬੀ, ਧੀਰਜ ਕੁਮਾਰ, ਕਮਲਜੀਤ ਸਿੰਘ ਅਤੇ ਹੋਰ ਵੀ ਕਈ ਕਲਾਕਾਰ ਨਜ਼ਰ ਆਏ ਨੇ। ਸਭ ਨੇ ਇਸ ਮੂਵੀ ਦੇ ਵਿੱਚ ਐਕਟਿੰਗ ਵੀ ਬਾਹ ਕਮਾਲ ਕੀਤੀ ਹੈ। ਹਲਕਾ ਪਰਮੀਸ਼ ਵਰਮਾ ਤਾਂ ਸਭ ਤੋਂ ਅੱਗੇ ਨੇ, ਵਾਮਕਾ ਗੱਬੀ ਨੂੰ ਬਹੁਤ ਹੀ ਇਨੋਸੈਂਟ ਦਿਖਾਇਆ ਹੈ। ਇਸ ਮੂਵੀ ਨੂੰ ਗੁਰਜਿੰਦ ਮਾਨ ਵੱਲੋਂ ਲਿਖਿਆ ਗਿਆ ਹੈ, ਇਸ ਮੂਵੀ ਨੂੰ ਪਰਮੀਸ਼ ਵਰਮਾ ਨੇ ਹੀ ਡਾਇਰੈਕਟ ਕੀਤਾ ਹੈ ਅਤੇ ਉਹਨਾਂ ਵੱਲੋਂ ਹੀ ਇਹ ਮੂਵੀ ਪ੍ਰੋਡਿਊਸ ਵੀ ਕੀਤੀ ਗਈ ਆ। ਫਿਲਮ ਬਹੁਤ ਵਧੀਆ ਹੈ, ਸਾਨੂੰ ਕਬੀਰ ਸਿੰਘ ਦੀ ਯਾਦ ਦਿਵਾਏਗੀ। ਇਹ ਮੂਵੀ 18 ਅਕਤੂਬਰ ਨੂੰ ਸਿਨੇਮਾ ਘਰਾਂ 'ਚ ਰਿਲੀਜ਼ ਹੋਵੇਗੀ ਅਤੇ ਜ਼ਰੂਰ ਦੇਖਣ ਜਾਇਓ ਤਬਾਹ ਪੰਜਾਬੀ ਮੂਵੀ। ਧੰਨਵਾਦ।